नाज़रीन प्रोग्राम जुर्म अंजाम के साथ मैं हूं तारिक हफीज। ये इलाका जो है वो पिंडी स्टॉप का इलाका है, पीक रोड के बिल्कुल मुलहका इलाका, जहां पर 14 अक्टूबर की शाम 4 बजे मर्डर हुआ। हमारी सोसाइटी में मामूली तनाज़ात जो है वो शिद्दत इख्तियार करते चले जाते हैं, और जब शिद्दत इख्तियार करते हैं तो फिर हम नहीं सोचते कि इससे कितना बड़ा नुकसान हो सकता है। अमूमन छोटों की लड़ाई बड़ों में शिफ्ट हो जाती है। इसी तरह का वाकया 14 अक्टूबर को यहाँ पर पेश आया। ये जा वकुआ पर हम पहुँच चुके हैं और ये अभी भी आप ये ब्लड के जो है वो निशान देख सकते हैं। इस जगह पर छुरी मारकर जो है वो कत्ल किया गया, और उसके बाद जो है जो बड़े थे, 4 लोग थे जिन्होंने कत्ल किया, और ये मुल्जमान का घर है बिल्कुल साथ ही। और यहाँ पर गेम्स जो बच्चों की होती हैं, वीडियो गेम्स, उस पर लड़ाई हुई। लड़ाई की वजह से जो है यहाँ पर उसको कत्ल किया गया, छुरियाँ मारी गई, और उसके बाद मुल्जमान यहाँ से फरार हो गए। पर्चा दर्ज कर लिया गया, लेकिन मुल्जमान की गिरफ्तारी के लिए पुलिस जो है वो छापे मार रही है। अब उनकी फैमिली की जानी पड़ेंगे। आज उसके रस्म कुल जो है वो चल रहे हैं, और अभी 2 दिन ही गुजरे हैं उसकी वफात को। ये वीडियो गेम्स हैं जहाँ से हम इस वक्त गुजर रहे हैं। इस वीडियो गेम्स पे जो है लड़ाई हुई, बच्चे जाहिर है वीडियो गेम्स पे होते हैं, और इस जगह पर बच्चों की लड़ाई हुई, बच्चों की लड़ाई बड़ों में शिफ्ट हो गई, और जब शिफ्ट हुई तो फिर उसका नुकसान जो है वो इस कदर उठाना पड़ा। उनके घर की जानी चलते हैं। शाम 4 बजे, यानी अभी परसों का वाकया। ये बड़े बेटे हैं, उनके 18 साल उनकी उम्र है, उनके भाई भी यहाँ पे मौजूद हैं, और इसके अलावा दोस्त अहबाब अजीज व अकारिब रिश्तेदार जो हैं वो अफसोस करने के लिए यहाँ पर मौजूद हैं, क्योंकि अभी 3रा दिन है, अभी रस्म कुल जो है वो करके ये फारिग हुए हैं। आपके बड़े भाई हैं, चाचे पुत्र मेरे, अभी हम लोग डाक दे रहे हैं, लड़ाई को नहीं है किस तरह की, तो हम लेना डाक दे रहा था छुरी मारी तुझे गए। ਮੈਨੂੰ ਮਾਰੀ ਨਹੀਂ ਤਾਂ ਮੇਰੇ ਪੁੱਤਰ ਧੱਕਾ ਦੇ ਮੈਨੂੰ ਬਚਾਇਆ। ਤੁਸੀਂ ਵੀ ਉੱਥੇ ਸੀ? ਮੈਂ ਉੱਥੇ ਸੀ, ਆ ਮੇਰੇ ਭਾਵ ਵਜੀ ਹੈ। ਅੱਛਾ, ਤੁਹਾਡੇ ਵੀ ਮਾਰਿਆ? ਹਾਂਜੀ, 5-7 ਮਿੰਟਾਂ ਵਿੱਚ ਮੈਂ ਕੋ ਕੋ ਕਿਉਂ ਸੁੱਟਦਾ, ਡੱਕਦਾ ਸੁੱਟਦਾ। ਅਸੀਂ ਤਾਂ ਅੱਜ ਤੱਕ ਕਿਸੇ ਨਾਲ ਲੜੇ ਨਹੀਂ, ਕੋਈ ਪਿੰਡ ਬੰਦਾ ਹੈ ਲੜੇ ਹੋਈਏ। ਕਿੰਨੇ ਅਰਸੇ ਤੋਂ ਇੱਥੇ ਰਹਿ ਰਹੇ? ਅਸੀਂ ਜਦੀ ਰਹਿ ਰਹੇ ਜਵਿੰਦਰ ਸਿੰਘ ਪਾਕਿਸਤਾਨ। ਉਹ ਜਿਹੜੇ ਮੁਲਜ਼ਮਾਨ ਨੇ ਉਹ ਵੀ ਇੱਥੋਂ ਦੇ, ਮਾਂ ਉਹਨਾਂ ਪਿੱਛੋਂ ਹੈਗੀ ਪਖਿਆੜੇ ਦੀ, ਇਹ ਜਿਹੜੇ ਮੁੰਡੇ ਨਾਲ ਦੂਸਰੇ ਨੇ ਉਹਨਾਂ ਦੋਸਰੇ ਨੇ ਉਹਨਾਂ ਨਾਲ। 4 ਮੁੰਡੇ ਸੀ? ਹਾਂਜੀ, 4 ਬੰਦੇ ਸੀ। ਕੋਈ ਉਹਨੇ ਸਬਜ਼ੀਆਂ ਲਿਆ, ਗੇਮ ਹੀ ਨਹੀਂ ਨਾਲ, ਉੱਥੇ ਬੱਚੇ ਬੱਚੇ ਖੇਡਣ ਡਏ ਆ, ਉੱਥੇ ਕਿ ਝਗੜੇ ਨੇ ਬੱਚੇ ਬੱਚੇ। ਉਹ ਸਬਜ਼ੀਆਂ ਲਿਆ ਕੇ ਮੈਂ ਆਪਣੇ ਪੁੱਤਰ ਨੂੰ ਮਿੰਤ ਮਾਰ ਜਾ ਕਰਕੇ ਸੁਲਾ ਸਲਾ ਕਰਾਉਂਦਾ, ਇਹ ਵਿੱਚੋਂ ਆਏ ਨੇ, ਇਹਨਾਂ ਨੇ ਸਾਡੇ ਕਿਰਾਏਦਾਰ ਨੇ ਐਂ ਕੀਤਾ, ਐਂ ਕੀਤਾ, ਇੱਕ ਨਿਬਲੇ ਨੇ ਫਲਾਣ ਕਰ ਲਏ, ਡੱਕਦਾ ਡੱਕਦਾ ਛੁਰੀਆਂ ਫਿਰ ਛੁਰੀ ਕਰਦੇ। ਉਸੇ ਦੁਕਾਨ ਸਬਜ਼ੀ ਵਾਲਾ, ਉਹ ਦੁਕਾਨ ਕਰਦਾ ਮੁਰਗੀਆਂ ਦੀ ਗੋਸ਼ਤ ਦੀ, ਉੱਥੇ ਛੁਰੀਆਂ ਪਈਆਂ, ਉੱਥੋਂ ਨਾ ਛੁਰੀਆਂ ਫੜ ਲਈਆਂ, 2-4 ਮਿੰਟਾਂ ਵਿੱਚ ਮੈਂ ਸਾਰਾ ਕੰਮ ਕਰਕੇ ਦਊਂਗਾ। ਹੈਂ, ਜ਼ਖਮੀ ਵੀ ਹੈ? ਸਾਡਾ ਇੱਕ ਬੱਚਾ ਪਿਆ ਜੀ ਮਰਨਾ। ਉਹ ਤੁਸੀਂ ਵੀ ਬਾਈ? ਹਾਂਜੀ, ਮੈਂ ਵੱਡਾ ਛੋਟਾ ਬਾਈ। ਛੋਟੇ ਬਾਈ? ਹਾਂਜੀ। ਇਹ ਕੀ ਹੋਇਆ? ਇਹ ਛੁਰੀ ਮਾਰੀ ਉਹਨਾਂ ਨੇ, ਇੱਥੇ ਵੀ ਛੁਰੀ ਮਾਰੀ ਹੈ ਤੇ ਇੱਥੇ ਵੀ ਛੁਰੀ ਮਾਰੀ ਹੈ। ਕਿੰਨੇ ਬੰਦੇ ਸੀ? 4 ਬੰਦੇ ਹਨ। 4 ਬੰਦੇ ਸਾਰੇ ਭਰਾ ਸੀ ਜਾਂ ਰਿਸ਼ਤੇਦਾਰ ਸੀ? ਰਿਸ਼ਤੇਦਾਰ ਭਨੇਵੇ ਨੇ ਉਹਦੇ, ਉਹਨਾਂ ਦੇ ਭਨੇਵੇ ਨੇ। ਅੱਛਾ, ਉਹਨਾਂ ਦੇ ਭਨੇਵੇ? ਹਾਂਜੀ, ਉਹਨਾਂ ਦੇ ਭਨੇਵੇ। ਤੁਹਾਨੂੰ ਕਿਵੇਂ ਪਤਾ ਚੱਲਿਆ ਕਿ ਲੜਾਈ ਹੋਈ ਉੱਥੇ? ਮੈਂ ਆਇਆ ਪੱਠੇ ਲੈ ਕੇ, ਮੈਂ ਪੱਠੇ ਲੈ ਕੇ ਆਇਆ ਤੇ ਮੁੰਡਿਆਂ ਨੂੰ ਆਖਿਆ ਖੋਜੋ, ਮੈਂ ਜਾਣਾ, ਮੈਂ ਸਮਝਾਉਣਾ ਉਹਨੂੰ। ਮੈਂ ਉਸ ਬੰਦੇ ਨੂੰ ਆਖਿਆ ਵੀ, ਮੈਂ ਯਾਰ ਬੱਚੇ ਬੱਚੇ ਹਨ, ਤੂੰ 2 ਉਹਨਾਂ ਨੂੰ ਮਾਰਿਆ, 2 ਮੇਰਿਆਂ ਨੂੰ ਮਾਰੇ ਆ, ਫੈਸਲਾ ਹੋ ਜਾਂਦਾ। ਉਹ ਨਹੀਂ ਛੱਡੇ, ਉਹਨਾਂ ਛੁਰੀਆਂ ਬੰਦੋਬਸਤ ਅੱਗੇ ਕੀਤੇ ਹਨ, ਮੈਂ ਉਵੇਂ ਗਿਆ ਖਾਲੀ ਹੱਥ, ਕੋਈ ਮੇਰੇ ਕੋਲ ਸ਼ੈ ਨਹੀਂ ਹੈਗੀ, ਅਤੇ ਗੁੰਡੇਗਰਦੀ ਨਾਲ ਮਾਰਿਆ ਨੇ ਛੁਰੀਆਂ। ਫਿਰ ਮੇਰੇ ਭਰਾ ਨੂੰ ਨਾ ਵਿੱਚ ਪਿੱਛੋਂ ਛੁਰੀਆਂ ਮਾਰੀਆਂ ਨੇ, ਘੋਪ ਘੋਪ ਕੇ ਬਾਈ ਨੂੰ। ਕਿੰਨੀਆਂ ਛੁਰੀਆਂ ਮਾਰੀਆਂ? 3 ਛੁਰੀਆਂ ਉਹਨਾਂ ਮਾਰੀਆਂ। Thank you.
दो मारे एक पट दे वजी एक पिछे वजी मेनू फिर उन्हें मारी ए नफस से मारी आ वेखो नफस से छुरी मारी उन्हें हाँ जी कटन की कोशिश की कटन की कोशिश की थी पहले भी कोई लड़ाई झगड़े वगैरह कर दिए कोई ऐसी लड़ाई झगड़ा नहीं करते लड़ाई झगड़ा होंगे उन्होंने ठीक नहीं लड़ाई झगड़ा होंगे वेले बदमाशी करते प्लान बेचे इन्हें लोगों को उन्होंने मगरों कब्जा किया कि गरीब आदमी का वह वेच के खान फिर ला पाया उन्हें भुखे लगे फिर किसी का कब्जा कर लिया उन्हें वेच वह जगह इन्हें बेची अगे वे वे वेच गए ने लोग माड़ा वो खो खो के कह दी जाते अच्छा जी जगह बेची हुई उन्होंने कब्जे कर दोबारा कब्जा करके बेच देते ਵੀਡੀਓ ਗੇਮਾਂ ਵਾਲੀ ਦੁਕਾਨਾਂ ਇਹਨਾਂ ਦੀਆਂ ਨੇ ਵੀਡੀਓ ਗੇਮ ਵਾਲੀ ਉਹ ਬੀਅਰ ਜਿਹਾ ਹੁੰਦਾ ਹਾਂ ਬਿਲੀਅਰਡ ਹਾਂਜੀ ਉਹਨੇ ਆਪਣੀ ਮੇਰੀ ਦੁਕਾਨ ਹੈ ਬਿਲੀਅਰਡ ਤੇ ਵੀਡੀਓ ਗੇਮ ਇਹਨਾਂ ਦੀ ਹਾਂਜੀ ਉਹਨੇ ਆਪਣੀ ਮੇ ਬਣਾਈ ਹੈ ਅੱਛਾ ਉੱਥੇ ਲੜਾਈ ਹੋਈ ਤੁਹਾਡੇ ਮੁੰਡੇ ਦੀ ਹਾਂਜੀ ਕਿਹਦੇ ਨਾਲ ਲੜਾਈ ਉਹਨਾਂ ਦੇ ਮੁੰਡਿਆਂ ਨਾਲ ਨਹੀਂ ਕਿਰਾਏਦਾਰ ਦਾ ਮੁੰਡਾ ਅੱਛਾ ਕਿਰਾਏਦਾਰ ਦੇ ਮੁੰਡੇ ਨਾਲ ਤੇ ਉਹਨਾਂ ਨੇ ਇਹ ਗੱਲ ਕੀਤੀ ਕਿ ਤੁਸੀਂ ਕਿਰਾਏਦਾਰ ਨਾਲ ਕਿਉਂ ਲੜੇ ਹਾਂਜੀ ਫਿਰ ਆ ਕੇ ਉਹਨਾਂ ਨੇ ਛੁਰੀਆਂ ਮਾਰ ਹਾਲਾਂ ਕਿਰਾਏਦਾਰ ਵਿਚਾਰਾ ਮਿੰਨਤ ਕਰਦਾ ਮੈਂ ਮਿੰਨਤ ਕਰਨਾ ਮੁੰਡੇ ਦੀ ਕੋਈ ਸੁਲਭ ਕਰਾ ਦਿੱਤੀ ਉਹਨੇ ਉਸ ਬਾਅਦ ਇਹਨਾਂ ਫਟੇ ਨਾ ਮਗਰੋਂ ਆਏ ਨੇ ਨਾ ਹਾਵੇ ਕੌਣ ਸਾਡੇ ਕਿਰਾਏਦਾਰ ਨੂੰ ਕੁਚੀ ਕਰਨ ਵਾਲਾ ਜੰਮਣ ਹੀ ਕੋਈ ਨਹੀਂ ਦਿੱਤਾ ਹੈਗਾ ਉਹਨਾਂ ਸਿਆਸੀ ਲੀਡਰ ਨੇ ਨੂਨ ਲੀਗ 'ਚ ਉਹਨਾਂ ਦਾ ਹੱਥ ਟੀਕੇ ਸਾਹਿਬ 'ਚ ਵੀ ਹੱਥ ਅੱਧੇ ਉੱਧਰ ਨੇ ਅੱਧੇ ਉੱਧਰ ਨੇ ਰਲ ਮਿਲੇ ਖਿਚੜੀ ਪਕਾਈ ਖੜੇ ਨੇ ਅਤੇ ਤਬਦੀਲੀ ਆ ਗਈ ਹੁਣ ਕੀ ਟੈਨਸ਼ਨ ਉਹਨੂੰ ਕੀ ਤਬਦੀਲੀ ਆ ਗਈ ਉਦੋਂ ਤੁਸੀਂ ਨਾਲ ਸੀ ਉਦੋਂ ਜਾਂ ਬਾਅਦ 'ਚ ਪਤਾ ਚੱਲਿਆ ਲੜਾਈ ਕਿਹਦੇ ਕਿਸ ਮੁੰਡੇ ਦੀ ਹੋਈ ਲੜਾਈ ਆ ਭਾਈ ਦੀ ਹੋਈ ਮੈਂ ਨਾਲ ਸੀ ਮੈਨੂੰ ਵੀ ਉਹਨਾਂ ਨੇ ਬੋਤਲ ਮਾਰੀ ਮੇਰੇ ਅੱਠ ਟਾਂਕੇ ਛੇ ਸੱਤ ਅੱਠ ਟਾਂਕੇ ਲੱਗੇ ਨੇ ਅਤੇ ਮੇਰੇ ਭਰਾ ਨੂੰ ਵੀ ਉਹਨਾਂ ਨੇ ਮਾਰੇ ਆ ਤੁਸੀਂ ਵੀ ਚਾਰ ਬੰਦੇ ਸੀ ਉਹ ਵੀ ਚਾਰ ਹਾਂਜੀ ਅਸੀਂ ਮੇਰਾ ਭਾਈ ਜਿਹੜਾ ਵੱਡਾ ਉਹ ਹੋਸਪਿਟਲ ਹੈ ਅਤੇ ਮੇਰੇ ਵਾਲ ਸਾਹਿਬ ਨੂੰ ਉਹਨਾਂ ਨੇ ਮਾਰਿਆ ਅਗਰ ਸਾਡੀ ਸੁਣਵਾਈ ਇੱਥੇ ਨਹੀਂ ਹੁੰਦੀ ਅਤੇ ਫਿਰ ਰਹਿਲ ਇਲਾਕਾ ਸਾਡੇ ਨਾਲ ਹੈਗੇ ਨੇ ਫਿਰ ਅਸੀਂ ਆਪ ਆਪੇ ਕਰ ਲਵਾਂਗੇ ਸਾਡੀ ਇਮਰਾਨ ਖਾਨ ਨਗਰ ਤੱਕ ਅਪੀਲ ਜਾਣੀ ਚਾਹੀਦੀ ਹੈ ਸਾਡੀ ਉਹ ਸੁਣਨ ਸੁਣ ਕੇ ਫਿਰ ਸਾਡੀ ਸਾਨੂੰ ਇਹ ਨਿਆਏ ਦਿਵਾਉਣ ਅਗਰ ਨਾ ਨਿਆਏ ਦਿਵਾਉਣਗੇ ਸਾਡਾ ਪੂਰਾ ਇਲਾਕਾ ਸਾਡੇ ਨਾਲ ਹੈ ਇਨਸਾਫ਼ ਦਿਵਾਉਣ ਜੇ ਪੂਰਾ ਇਲਾਕਾ ਸਾਡੇ ਨਾਲ ਹੈ ਅਗਰ ਨਾ ਸਾਨੂੰ ਇਨਸਾਫ਼ ਦਿਵਾਉਣਗੇ ਫਿਰ ਅਸੀਂ ਆਪੇ ਲੈ ਲਵਾਂਗੇ ਕਿਵੇਂ ਲੈ ਲਓਗੇ ਅਸੀਂ ਪੂਰੇ ਇਲਾਕੇ ਨਾਲ ਅਸੀਂ ਫਿਰ ਅੱਗੇ ਵੀਡੀਓ ਗਈ ਹੈ ਜਿਵੇਂ ਪਰਸੋਂ ਕੱਲ੍ਹ ਅਸੀਂ ਕੀਤੀ ਅਪੀਲ ਉਹਨਾਂ ਨੇ 3 ਦਿਨ ਦਾ ਟਾਈਮ ਸਾਨੂੰ ਦਿੱਤਾ ਹੈ ਅਗਰ 3 ਦਿਨ ਦੇ ਵਿੱਚ ਉਹ ਨਹੀਂ ਕਰਦੇ ਫਿਰ ਅਸੀਂ ਆਪ ਕਰਾਂਗੇ ਫਿਰ ਅਸੀਂ ਧਰਨਾ ਦਿਆਂਗੇ ਧਰਨਾ ਵਗੈਰਾ ਹਾਂਜੀ ਧਰਨਾ ਫਿਰ ਅਸੀਂ ਦਿਆਂਗੇ ਧਰਨਾ ਦੇ ਕੇ ਫਿਰ ਅਸੀਂ ਅਪੀਲ ਫਿਰ ਕਰਾਂਗੇ ਫਿਰ ਸਾਨੂੰ ਨਿਆਂ ਮਿਲੇਗਾ ਸਾਫ਼ ਤੁਹਾਨੂੰ ਮਿਲ ਨਹੀਂ ਜਾਏਗਾ ਹੁਣ ਪਰਚਾ ਤੇ ਹੋ ਗਿਆ ਪਰਚਾ ਹੋ ਗਿਆ ਪਰ ਹਲੇ ਉਹ ਪਕੜ 'ਚ ਨਹੀਂ ਆ ਰਿਹਾ ਉਹ ਬੰਦੇ ਉਹ ਮਫਰੂਰ ਨੇ ਹਾਂਜੀ ਮਫਰੂਰ ਨੇ ਕਰਦੇ ਕੀ ਨੇ ਉਹ ਵੈਸੇ ਕੁਛ ਵੀ ਨਹੀਂ ਕਰਦੇ ਕੁਛ ਵੀ ਨਹੀਂ ਕਰਦੇ ਕਬਜ਼ਾ ਫਰੋਸ਼ ਹੈਗੇ ਨੇ ਕਬਜ਼ਾ ਮਾਫੀਆ ਹਾਂਜੀ ਕਬਜ਼ਾ ਮਾਫੀਆ ਤੁਹਾਨੂੰ ਪਤਾ ਸੀ ਤੇ ਬੰਦਾ ਨਾ ਲੜੇ ਉਹਨਾਂ ਨਾਲ ਬੰਦਾ ਥੋੜਾ ਜਿਹਾ ਕਿਨਾਰਾ ਅਸੀਂ ਤਾਂ ਲੜੇ ਹੀ ਨਹੀਂ ਅਸੀਂ ਤਾਂ ਸੁਲਾ ਦੇ ਚੱਕਰ 'ਚ ਗਏ ਵਾਂ ਚਾਚੂ ਹਰੀ ਗਏ ਨੇ ਅੱਗੋਂ ਸਾਨੂੰ ਪਤਾ ਹੀ ਨਹੀਂ ਸੀ ਉਹਨਾਂ ਨੇ ਛੁਰੀਆਂ ਕੱਸੀਆਂ ਨੇ ਲੜਾਈ ਤੇ ਹੋਈ ਨਹੀਂ ਮੇਰੇ ਵਾਲਦ ਸਾਹਿਬ ਇਹ ਕਹਿਣ ਗਏ ਨੇ ਯਾਰ ਛੱਡੋ ਤੁਸੀਂ ਕੀ ਸਾਹਿਬ ਇਕੱਲੇ ਗਏ ਨੇ ਨਹੀਂ ਅਸੀਂ ਗਏ ਚਾਚੂ ਵੀ ਨੇ ਨਾਲ ਤੇ ਵਾਲਦ ਸਾਹਿਬ ਨੂੰ ਉਹਨਾਂ ਨੇ ਕਿਹਾ ਵਾਲਦ ਸਾਹਿਬ ਗਏ ਨੇ ਵਾਲਦ ਸਾਹਿਬ ਉਹ ਉੱਥੇ ਖੜੇ ਸਨ ਕਹਿੰਦੇ ਉਹਨਾਂ ਨੇ ਕਿਸੇ ਨੇ ਕਿਹਾ ਕਿ ਤੇਰਾ ਭਰਾ ਲੜ ਪਿਆ ਤੇ ਉਹ ਗਏ ਨੇ ਉਹਨਾਂ ਨੇ ਕਿਹਾ ਯਾਰ ਛੱਡੋ ਇਹਨੇ ਗੱਲ ਕੀਤੀ ਹੈ ਉਹਨੇ ਪਿੱਛੋਂ ਛੁਰੀ ਮਾਰਤੀ ਫਿਰ ਉਹਨੇ ਪਿੱਛੋਂ ਮਾਰੀ ਹੈ ਪਿੱਛੋਂ ਮਾਰ ਕੇ ਫਿਰ ਉਹਨਾਂ ਨੇ ਅੱਗੋਂ ਮਾਰੀ ਹੈ ਸਿਆਸੀ ਬੰਦੇ ਨੇ ਹਾਂ ਸਿਆਸੀ ਬੰਦੇ ਉਹਨਾਂ ਦੇ ਨਾਲ ਆਏ ਨੇ ਮੈਂ ਅਸੀਂ ਤੁਹਾਨੂੰ ਤਸਵੀਰਾਂ ਦਿਆਂਗੇ ਉਹਨਾਂ ਦੀਆਂ ਬੜੇ ਨੇ ਨਾ ਹੈਗੇ ਨੇ ਤਸਵੀਰਾਂ ਚ ਕੀ ਨੇ ਤਸਵੀਰਾਂ ਦੇ ਨਾਲ ਖੜੇ ਨੇ ਹਾਂਜੀ ਨਾਲ ਖੜੇ ਨੇ ਤਸਵੀਰਾਂ ਉਹਨਾਂ ਨੇ ਸਪੈਸ਼ਲ ਬਣਾਈਆਂ ਨੇ ਉਹ ਸਿਰਫ ਤਸਵੀਰਾਂ ਦੀ ਵਜ੍ਹਾ ਤੋਂ ਕਹਿ ਰਹੇ ਹੋ ਕਿ ਨਾਲ ਹੈ ਜਾਂ ਆਪ ਸਪੋਰਟ ਨਹੀਂ ਨਹੀਂ ਉਂਝ ਵੀ ਪੂਰੀ ਸਪੋਰਟ ਹੈ ਇਲੈਕਸ਼ਨਾਂ ਤੇ ਵੀ ਉਂਝ ਖਲੋਤੇ ਨੇ ਹਾਂਜੀ ਉਹ ਲੜੇ ਨੇ ਕੋ ਨੂਨ ਲੀਗ ਦੇ ਬੰਦੇ ਨੇ
ਨੂਨ ਲੀਗ ਦੇ ਬੰਦੇ ਨੇ? ਹਾਂਜੀ। ਅੱਛਾ, ਤੇ ਤੁਹਾਡੇ ਚਾਚੇ ਨਾਲ ਗਏ ਨੇ ਤੇ ਤੁਹਾਡੇ ਗਏ ਨੇ? ਹਾਂਜੀ। ਤੇ ਤੁਹਾਨੂੰ ਕਿਵੇਂ ਪਤਾ ਚੱਲਿਆ ਉੱਥੇ ਲੜਾਈ ਹੋ ਗਈ? ਉੱਥੇ ਅਸੀਂ ਘਰ ਸਾਂ, ਸਾਨੂੰ ਬੱਚੇ ਆਏ ਨੇ, ਉਹਨੇ ਕਿਹਾ ਕਿ ਲੜਾਈ ਹੋ ਗਈ ਹੈ। ਅਸੀਂ ਨੱਸ ਕੇ ਗਏ ਵਾਂ ਤੇ ਉਹਨੇ ਮੇਰੇ ਸਿਰ 'ਚ ਜਾਂਦੀ ਬੋਤਲ ਮਾਰਤੀ। ਮੇਰਾ ਭਰਾ ਅੱਗੇ ਹੋਇਆ ਤੇ ਉਹਨੇ ਮੇਰੇ ਭਰਾ ਦੇ ਪੇਟ 'ਚ ਛੁਰੀ ਮਾਰਤੀ। ਇਹ ਅੱਲਾ ਰੱਖ ਗਿਆ ਮੇਰੇ ਭਰਾ ਨੂੰ, ਵਾਲਦ ਸਾਹਿਬ ਦੀ ਮੇਰੀ ਹਾਰ ਗਿਆ। ਤੁਸੀਂ ਕੀ ਕੰਮ ਕਰਦੇ ਹੋ ਸਾਰੇ? ਮੇਰਾ ਭਰਾ ਪ੍ਰਿੰਟਿੰਗ ਦਾ ਕਰਦਾ ਹੈ, ਮੈਂ ਵਾਲਦ ਸਾਹਿਬ ਦੇ ਨਾਲ ਹੁੰਦਾ। ਵਾਲਦ ਸਾਹਿਬ ਕੀ ਕਰਦੇ? ਅੱਛਾ, ਮੱਝਾਂ ਵਗੈਰਾ। ਹਾਂਜੀ। ਇਹਨਾਂ ਨਾਲ ਲੜਾਈ ਅੱਗੇ ਕਦੇ ਨਹੀਂ ਹੋਈ? ਨਹੀਂ, ਕਦੇ ਨਹੀਂ ਹੋਈ ਲੜਾਈ। ਇਹਦੇ ਮੁਹੱਲੇ 'ਚ ਵੀ ਤੁਹਾਡੀ ਲੜਾਈ? ਨਹੀਂ ਹੋਈ। ਮਹੱਲੇਦਾਰਾਂ ਨੂੰ ਤੁਸੀਂ ਪੁੱਛ ਸਕਦੇ ਜੀ। ਇਹ ਪਹਿਲੀ ਲੜਾਈ ਸੀ? ਹਾਂਜੀ, ਪਹਿਲੀ ਲੜਾਈ ਸੀ। ਅੱਛਾ, ਹੁਣ ਜਿਹੜਾ ਭਾਈ ਹੈ ਉਹਦੇ ਕਿੱਥੇ ਸੱਟਾਂ ਵੱਜੀਆਂ? ਉਹਦੇ ਆ ਪੇਟ 'ਤੇ ਵੱਜੀ, ਪਸਲੀ ਰੱਖ ਕੇ ਅਤੇ ਧੁੰਨੀ ਤੱਕ ਉਹਦੇ ਛੁਰੀ ਵੱਜੀ, ਛੁਰੀ ਆਰ ਪਾਰ ਉਹਨੇ ਇੰਜ ਫੇਰੀ ਛੁਰੀ। ਉਹਨੂੰ ਦਾ ਆਪਰੇਸ਼ਨ ਹੋਇਆ, ਉਹ ਹੋਸਪਿਟਲ ਹੈਗਾ। ਅਗਰ ਤੁਸੀਂ ਆਖੋਗੇ ਅਸੀਂ ਉਹਨੂੰ ਵੀ ਵਹਾ ਦਿਆਂਗੇ ਤੁਹਾਨੂੰ। ਹੋਸਪਿਟਲ ਉਸ ਦਿਨ ਦਾ? ਹਾਂਜੀ, ਉਸ ਦਿਨ ਦਾ ਹੋਸਪਿਟਲ। 3 ਦਿਨ ਹੋ ਗਏ ਹੋਸਪਿਟਲ? ਹਾਂਜੀ, ਉਹਨਾਂ ਅੱਗੋਂ ਕਿਹਾ 3-4 ਦਿਨ ਹੋਰ ਲੱਗਣਗੇ। ਅੱਛਾ, 3-4 ਰਿਕਵਰੀ 'ਚ? 3-4 ਦਿਨ? ਹਾਂਜੀ, ਰਿਕਵਰੀ 'ਚ। ਪੁਲਿਸ ਨੇ ਤਾਮਨ ਕੇ ਕਰ ਹਾਲੇ ਤੱਕ ਫਿਲਹਾਲ ਤੇ ਕਰਦੇ ਪਏ ਨੇ, ਲੱਭਦੇ ਪਏ ਨੇ, ਪਰ ਅੱਗੋਂ ਵੇਖਾਂਗੇ ਜੇ ਪੁਲਿਸ ਤਾਮਨ ਨੂੰ ਸਹੀ ਕਰਦੀ ਹੈ ਕਿ ਨਹੀਂ, ਕਿਉਂਕਿ ਉਹਨਾਂ ਦੇ ਨਾਲ ਵੱਡੇ ਬੰਦੇ, ਅਸੀਂ ਗਰੀਬ ਆਦਮੀ ਆ। ਤੁਹਾਨੂੰ ਯਕੀਨ ਨਹੀਂ ਹੈਗਾ ਕਿ ਪੁਲਿਸ ਇਨਸਾਫ ਕਰੇ? ਯਕੀਨ ਤੇ ਹੈਗਾ, ਜਿਵੇਂ SHO ਕਰ ਰਿਹਾ ਹੈ ਨਾ, ਸਾਨੂੰ ਯਕੀਨ ਹੈਗਾ SP ਸਾਹਿਬ ਤੇ, ਪਰ ਅੱਗੋਂ ਸਹੀ ਕਰਨਗੇ ਇਹ ਸਾਨੂੰ ਉਮੀਦ ਨਹੀਂ ਹੈ, ਕਿਉਂਕਿ ਬੰਦੇ ਹਾਲੇ ਤੱਕ ਉਹਨਾਂ ਦੇ 3 ਦਿਨ ਹੋ ਗਏ ਨੇ, ਬੰਦੇ ਹੱਥ 'ਚ ਨਹੀਂ ਆਏ। ਏਡੇ ਵੀ ਨਹੀਂ ਹੋਏਗੇ ਕਿ ਜਿਹੜੇ ਉਹ ਫਰਾਰ ਹੋ ਜਾਣ, ਇਹਨਾਂ ਨੂੰ ਲੱਭਣ ਨਾ। ਉਹਨਾਂ ਦੇ ਮੋਬਾਈਲ ਚੱਲ ਰਹੇ ਨੇ, ਬੰਦ ਨੇ? ਇਹ ਨਹੀਂ ਅਸੀਂ ਪਤਾ ਕੀਤਾ। ਨਹੀਂ ਪੁੱਛਿਆ ਪੁਲਿਸ ਤੋਂ? ਨਹੀਂ ਪੁੱਛਿਆ। ਮੁਦਈ ਕੌਣ ਹੈ? ਮੁਦਈ ਹੈ ਚਾਚੂ ਮੇਰੇ। ਤੁਸੀਂ ਮੁਕਦਮੇ ਦੇ ਮੁਦਈ ਹੋ? ਜੀ ਸਰ। ਭਾਈ ਤੁਹਾਡੇ ਛੋਟੇ ਸੀ ਵੱਡੇ ਸੀ? ਵੱਡੇ ਭਾਈ ਸਨ ਮੇਰੇ। ਸਭ ਤੋਂ ਵੱਡੇ ਸੀ? ਸਭ ਤੋਂ ਵੱਡੇ। ਅੱਛਾ, ਤੇ ਕੀ ਉਸ ਦਿਨ ਤੁਸੀਂ ਨਾਲ ਗਏ ਉਹਨਾਂ ਦੇ? ਜੀ ਨਹੀਂ, ਮੈਂ ਵੀ ਘਰ ਸੀ ਤੇ ਬੱਚਿਆਂ ਨੇ ਦੱਸਿਆ ਆਣ ਕੇ ਕਿ ਤੇਰੇ ਭਰਾ ਬਾਹਰ ਲੜ ਪਿਆ। ਅਸੀਂ ਘਰੋਂ ਭੱਜੇ ਆ, ਜਾਂਦਿਆਂ ਵੇਖਿਆ ਤੇ ਸਾਡਾ ਭਰਾ ਜਿਹੜਾ ਖੂਨੋ ਖੂਨ ਹੋ ਗਏ ਤੇ ਕੱਲ ਜ਼ਮੀਨ ਤੇ ਪਿਆ, ਇੱਕ ਪਥਰੀਆ ਪਿਆ, ਇੱਕ ਭਰਾ ਪਿਆ ਵੇ। ਅਸੀਂ ਹੋਰ ਕੁਛ ਨਹੀਂ ਵੇਖਿਆ, ਅਸੀਂ ਆਪਣੇ ਭਰਾ ਤੇ ਪਥਰੀਏ ਨੂੰ ਚੁੱਕਿਆ, ਦਵਾ ਦਵ ਕਿਸੇ ਗੱਡੀ ਵਿੱਚ ਸੁੱਟ ਕੇ ਅਸੀਂ ਨੂੰ ਜਿਨ੍ਹਾਂ ਹੋਸਪਿਟਲ 'ਚ ਲੈ ਗਏ। ਜਿਹੜਾ ਹੋਸਪਿਟਲ ਜਾਣ ਤੋਂ ਪਹਿਲਾਂ ਪਹਿਲਾਂ ਉੱਥੇ ਜਦੋਂ ਚੁੱਕਿਆ ਦਮ ਤੋੜ ਗਿਆ ਸੀ ਸਾਡਾ ਭਰਾ। ਰਸਤੇ 'ਚ? ਹਾਂਜੀ, ਰਸਤੇ ਦੇ ਵਿੱਚ ਹੀ ਮੇਰਾ ਪਤਰੀਆ ਉੱਥੇ, ਉਹਦੀਆਂ ਅੰਦਰਾਂ ਸਾਰੀਆਂ ਬਾਹਰ ਆ ਗਈਆਂ। ਉਹ ਉਸ ਦੇ ਇਲਾਜ ਜਿਨ੍ਹਾਂ ਹੋਸਪਿਟਲ ਦੇ ਵਿੱਚ ਹਾਲੇ ਤੀਕਰ ਸਾਡੀ ਮਿਹਰਬਾਨੀ, ਸਾਡੀ ਸੁਣਾਈ ਨਹੀਂ ਹੋਣ ਦੀ, ਸਾਡੀ ਸੁਣਾਈ। ਤੁਸੀਂ ਮੁਦਈ ਵੀ ਹੋ ਮੁਕਦਮੇ ਦੇ? ਜੀ, ਮੈਂ ਮੁਦਈ ਵੀ ਹਾਂ। ਕੀ ਪੁਲਿਸ ਨੇ ਫੌਰਨ ਹੀ ਮੁਕਦਮਾ ਦਰਜ ਕਰ ਲਿਆ ਕਿ ਕੋਈ? ਜੀ, ਫੌਰਨ ਕੀਤਾ ਉਹਨਾਂ ਨੇ ਮੁਕਦਮਾ। ਅੱਛਾ, ਤੇ ਉਸ ਤੋਂ ਬਾਅਦ ਪੋਸਟਮਾਰਟਮ ਵਗੈਰਾ? ਹਾਂ, ਪੋਸਟਮਾਰਟਮ ਸਾਰਾ ਉਹਨਾਂ ਕਰਵਾ ਦਿੱਤਾ ਵੇ, ਲਾਸ਼ ਉਹਨਾਂ ਸਾਨੂੰ ਦੇ ਦਿੱਤੀ ਸੀ। ਰਾਤ ਨੂੰ ਮਿਲ ਗਈ? ਨਹੀਂ, ਸੁਬਹ ਤਕਰੀਬਨ 11 ਵਜੇ ਮਿਲੀ। ਸੁਬਹ 11 ਵਜੇ ਜੀ। ਅੱਛਾ, ਦੱਸੋ ਕਿ ਇਹ ਲੜਾਈ ਦਾ ਤੁਹਾਨੂੰ ਪਹਿਲੇ ਤਾਂ ਇਲਮ ਹੀ ਸੀ, ਅਚਾਨਕ ਲੜਾਈ ਹੋਈ? ਨਹੀਂ, ਸਾਡੇ ਇਹਨੂੰ ਗੁਮਾਨ 'ਚ ਨਹੀਂ ਸੀ? ਨਹੀਂ, ਸਾਡੀ ਇਲਮ 'ਚ ਅਸੀਂ ਕਦੇ ਲੜੇ ਹੀ ਨਹੀਂ ਹੈਗੇ। ਸਾਡੇ ਪਿੰਡ ਪੂਰੇ 'ਚ ਗਵਾਹੀ ਲੈ ਲੈਣ ਕਿ ਸਾਡਾ ਕੋਈ ਨਾਮਜ਼ਦ ਪਰਚਾ ਥਾਣੇ ਦੇ ਵਿੱਚੋਂ ਕੱਢ ਦੇਣ, ਸਾਡੇ 4 ਭਰਾਵਾਂ ਦੇ ਵਿੱਚੋਂ, ਅਸੀਂ ਤਾਂ ਵੀ ਜ਼ਿੰਮੇਦਾਰ ਹਾਂ। ਤੇ ਫਿਰ ਲੜਾਈ ਕਿਸ ਗੱਲ ਤੋਂ ਹੋਈ ਹੈ? ਬੱਚੇ ਲੜੇ? ਹਾਂ, ਮੇਰਾ ਭਤਰੀਆ ਛੋਟਾ ਗਿਆ ਸੀ। ਕਿੰਨੀ ਸਾਲ ਉਮਰ ਹੈ ਜੀ? ਉਹ ਤਕਰੀਬਨ 17-18 ਸਾਲ ਉਮਰ ਹੈ। ਅੱਛਾ, ਯਾਨੀ ਬੱਚਾ ਤਾਂ ਨਹੀਂ ਸੀ, ਜਵਾਨ ਸੀ? ਹਾਂਜੀ, ਉਹ ਗਿਆ ਵੇ ਤਾਂ ਉੱਥੇ ਨਾ ਸਬਜ਼ੀ ਵਾਲੀ ਦੁਕਾਨ ਹੈ। ਅੱਛਾ, ਉਹਨੂੰ ਜਾ ਕੇ ਸਬਜ਼ੀ ਵਾਲ ਨੂੰ ਖਰੇ ਕੀ ਕਿਹਾ ਸੀ, ਸਾਨੂੰ ਤਾਂ ਪਤਾ ਕੋਈ ਨਹੀਂ ਹੈਗਾ। ਉਹ ਕਿਤੇ ਦੋਵੇਂ ਹੱਥੋਂ ਪਾਈ ਹੋ ਗਏ ਨੇ ਉਹਦਾ ਉੱਥੇ ਸਬਜ਼ੀ ਵਾਲਾ ਤੇ ਤੁਹਾਡਾ? ਹਾਂਜੀ, ਇਹ ਦੋਵੇਂ ਲੜੇ ਸੀ। ਅੱਛਾ, ਉਹਨਾਂ ਦਾ ਭਨੇਵਾ ਉੱਥੇ ਬੈਠਾ ਸਬਜ਼ੀ ਵਾਲੀ ਦੁਕਾਨ ਤੇ। ਸਬਜ਼ੀ ਵਾਲੀ ਦੁਕਾਨ ਉਹਨਾਂ ਦੀ ਹੈ? ਹਾਂਜੀ, ਉਹਨਾਂ ਨੇ ਦਿੱਤੀ ਹੈ। ਹਾਂਜੀ, ਉਹਨਾਂ ਦੀ। ਨਹੀਂ ਨਹੀਂ, ਦੁਕਾਨ ਨਹੀਂ, ਸਬਜ਼ੀ ਜਿਹੜੀ ਵੇਚਣ ਲਵਾਈ ਹੈ ਨਾ, ਉਹਨਾਂ ਦੀ ਹੈ। ਅੱਛਾ, ਉਹਨਾਂ ਇਕੱਠੀ ਰਲ ਕੇ ਪਾਈ ਹੈ, ਕਿਰਾਏਦਾਰ ਨੇ ਤੇ ਉਹ ਮੁੰਡੇ ਨੇ। ਅੱਛਾ, ਉਹਨੂੰ ਕਿਤੇ ਛੁਰੀ ਮਾਰੀ ਨੇ ਹੱਥ ਦੇ ਉੱਤੇ,
ਉਹ ਕਿਤੇ ਮੁੰਡੇ ਮੁੰਡੇ ਛਡਾ ਦਿੱਤਾ ਤੇ ਉਹ ਘਰ ਆ ਗਿਆ। ਛੁਰੀ ਕਿੰਨੇ ਮਾਰੀ? ਉਸੇ ਮੁੰਡੇ ਨੇ। ਤੁਹਾਡੇ ਪਤਰੀਏ ਦੇ? ਹਾਂਜੀ, ਮੇਰੇ ਪਤਰੀਏ ਦੇ। ਅੱਛਾ। ਉਹ ਘਰ ਆ ਗਿਆ ਤੇ ਉਹਦਾ ਅੱਬੂ ਕਹਿਣ ਲੱਗਾ ਕੀ ਹੋਇਆ ਜੀ, ਇਹ ਇਸੇ ਤਰ੍ਹਾਂ ਮੈਂ ਲੜ ਪਿਆ ਵਾਂ। ਉਹ ਗਿਆ, ਉਹਨੇ ਜਾ ਕੇ ਆਖਿਆ, ਉਹਨੇ ਦਾ ਮਾਮਾ ਖਲੋਤਾ ਸੀ ਵੱਡਾ, ਉਹਨੇ ਜਾ ਕੇ ਉਹਨੂੰ ਆਖਿਆ, ਉਹਨੇ ਇੱਕ ਚਵਲਾ ਜਿਹਾ, ਤੂੰ ਉਹਨੂੰ ਦੋ ਚਪੇੜਾ ਮਾਰਿਆ, ਦੋ ਚਪੇੜਾ ਮੇਰੇ ਪੁੱਤਰ ਨੂੰ ਮਾਰੇ ਆ ਤੇ ਦੋਵਾਂ ਨੂੰ ਘਰ ਘੱਲ ਦੇਵੇ ਆ। ਉਹਨੇ ਇੰਨੀ ਗੱਲ ਨਿਸ਼ਚਿਤ ਕੀਤੀ ਏ, ਉਹਨੇ ਛੁਰੀਆਂ ਕੱਢ ਲਈਆਂ। ਉਦੋਂ ਦਾ ਭਣੇਵਾ ਦੂਜਾ ਬੋਤਲਾਂ ਤੋੜ ਕੇ ਲਈ ਆਉਂਦਾ ਮੇਰੇ ਭਰਾ ਲਈ ਲਗਾ ਹੁੰਦਾ। ਅੱਛਾ। ਉਹਨੇ ਜਿਹੜਾ ਮੇਰਾ ਵੱਡਾ ਭਰਾ ਨੂੰ ਪਤਾ ਲੱਗਿਆ ਕਿ ਤੇਰਾ ਭਰਾ ਲੜ ਪਿਆ, ਉਹ ਗਿਆ ਵੇ ਕਿਤੇ ਬਾਹਰੋਂ, ਉਹ ਸੁਣ ਕੇ ਆਇਆ ਵੇ, ਉਹ ਮੇਰੇ ਪਤਰੀਏ ਨੂੰ ਪਹਿਲਾਂ ਛੁਰੀ ਮਾਰੀ ਨੇ ਵੱਡੇ ਨੂੰ, ਮੋਰੋ ਮੇਰਾ ਭਰਾ ਆਇਆ ਵੇ ਤੇ ਉਹਨੂੰ ਵੀ ਛੁਰੀਆਂ ਦੋ ਨਾ ਮਾਰੀਆਂ, ਉਹ ਡਿੱਗ ਪੈਣੇ ਦੋਵੇਂ ਪਿਓ ਪੁੱਤਰ ਹੀ। ਫਿਰ ਦੂਜਾ ਮੁੰਡਾ ਆਇਆ ਵੇ ਛੋਟਾ ਪਤਰੀਆ, ਉਹਨੇ ਸਿਰ 'ਚ ਮੈਂ ਬੋਤਲ ਮਾਰੀ ਹੈ, ਉਹ ਵੀ ਵਿਚਾਰਾ ਦੌਰ ਭਰਾ ਹੋ ਗਿਆ। ਇਹਦੇ ਭਰਾ ਵੱਡ ਛੋਟਾ ਜਿਹੜਾ ਮੇਰਾ ਵੱਡਾ, ਉਹਨੂੰ ਮੈਨੂੰ ਛੁਰੀ ਮਾਰੀ ਉਂਗਲ ਦੇ ਉੱਤੇ, ਇਹ ਲੱਤ 'ਤੇ ਵੀ ਮਾਰੀ, ਉਂਗਲ 'ਤੇ ਵੀ ਮਾਰੀ। ਉਹ ਫਿਰ ਅਸੀਂ ਆਪਣੇ ਭਰਾ ਨੂੰ ਫੜਨ ਲੱਗ ਪਏ ਹਾਂ, ਇਹ ਨੱਸ ਗਿਆ ਸਾਨੂੰ ਚਾਰੇ, ਇੱਕ ਮਾਮਾ ਤਿੰਨ ਭਨੇਵੇਂ।